Canada-India trade is a small price to pay for our sovereignty. Government confirms 41 diplomats have left India as diplomatic tensions remain high. Foreign Affairs Minister says Canada won't retaliate by stripping Indian diplomats' immunity. उन्होंने कहा कि भाई ये 2 हफ्ते इन बिटवीन इंडिया कैनेडा दे गल चलती रही कि भाई ये जड़ा कोई दा हल निकले, पर भारत ने इंसिस्ट किया कि भी नहीं, ये इंपैरेटिव होनी चाहिए है। एक तो उन्होंने मारिया एक सॉवरन मुल्क दे विच रहन वाला सिटीजन, दूसरा जिस ढंग नाल उन्होंने उन्होंने डिप्लोमैट्स नूं कढ़िया धमकी दे के कि जे असीं तुहाडी इम्यूनिटी खत्म कर देंगे। उन्होंने फॉरेन मिनिस्टर जॉली ने कहा कि भी ये वायोलेशन है इंटरनेशनल लॉ की। जो कुछ इन्होंने हरदीप सिंह निज्जर का मर्डर करके किया है, इसकी कीमत असी ये नहीं है भी असी वपार नूं हित रख के कि जी इंडिया नाल साडा वपार है। येट दिस इज एसेंशियल द बारगेन सम आर आस्किंग दिस कंट्री टू मेक when they argue that Ottawa should avoid escalating the matter because we cannot afford to lose on trade with India. 2035 तक पहुँचते हैं, हुण तो 12 साल बाद 5.1 बिलियन GDP कैनेडा दी वधदी सी। To put this number in perspective, this means that the deal would have increased Canadian output by less than 1/5% over a decade. 1% ਦਾ ਵੀ 5ਵਾਂ ਹਿੱਸਾ ਇੱਕ ਦਹਾਕੇ 'ਚ ਇਹ ਵੱਡੀ ਟ੍ਰੇਡ ਇਹਨਾਂ ਦੀ। ਉਹਨੇ ਕਿਹਾ 21ਵੀਂ ਸਦੀ 'ਚ ਆ ਕੇ ਡੈਮੋਕ੍ਰੇਸੀ ਦੇ ਨਾਂ ਥੱਲੇ ਜੇ ਅਸੀਂ ਇਸ ਸਿਧਾਂਤ ਨੂੰ ਕਿ ਅਸੀਂ ਸਿਕਿਉਰਿਟੀ ਨਹੀਂ ਦੇ ਸਕਦੇ ਆਪਣੇ ਸ਼ਹਿਰੀ ਨੂੰ ਕਿਉਂਕਿ ਫੋਰਨ ਇੰਟਰਫੇਰੈਂਸ ਵਾਲਾ ਕੋ ਆ ਕੇ ਕਿਲ ਕਰ ਜਾਂਦਾ ਹੈ ਤੇ ਅਸੀਂ ਉਹਨੂੰ ਇਗਨੋਰ ਕਰਕੇ ਉਹਨਾਂ ਨਾਲ ਵਪਾਰ ਕਰਦੇ ਹਾਂ, ਇਹ ਵਰਥ ਨਹੀਂ ਹੈ। ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਕੈਨੇਡਾ ਤੇ ਭਾਰਤ ਦੇ ਹਵਾਲੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਕਿ ਕੈਨੇਡਾ ਭਾਰਤ ਟਕਰਾਅ ਸਿਖਰਾਂ ਵੱਲ ਵੱਧ ਰਿਹਾ ਹੈ ਔਰ ਕੈਨੇਡਾ ਨੇ ਭਾਰਤ ਤੋਂ ਆਪਣੇ 41 ਡਿਪਲੋਮੈਟ ਵਾਪਸ ਸੱਦ ਲਏ ਨੇ। ਔਰ ਅੱਜ ਦੀ ਗਲੋਬ ਐਂਡ ਮੇਲ ਅਖਬਾਰ ਵਿੱਚ ਛਪੇ ਇੱਕ ਆਰਟੀਕਲ ਰਾਹੀਂ ਇਹ ਸਪਸ਼ਟ ਸੁਨੇਹਾ ਦਿੱਤਾ ਗਿਆ ਹੈ ਕਿ ਕੈਨੇਡਾ ਆਪਣੀ ਸੋਵਰਨਿਟੀ ਦੀ ਰਾਖੀ ਲਈ ਭਾਰਤ ਨਾਲ ਵਪਾਰ ਨੂੰ ਤਿਲਾਂਜਲੀ ਦਿੰਦਾ ਹੈ। ਅਸੀਂ ਕੈਨੇਡਾ ਸਰਕਾਰ ਦੇ ਇਸ ਮਜ਼ਬੂਤ ਸਟੈਂਡ ਦੀ ਸ਼ਲਾਘਾ ਕਰਦੇ ਹਾਂ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ ਸੁਣ ਲਈ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਰਾਜ ਸਾਹਿਬ, ਕੀ ਵਿਚਾਰਾਂ ਨੇ? ਦੇਖੋ, ਅਸੀਂ ਆਪਣੇ ਉਹਨਾਂ ਸਾਰੇ ਹੀ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਅੱਜ ਸਾਨੂੰ ਕਾਲ ਕਰਕੇ ਜਾਂ ਮੈਸੇਜਿਸ ਰਾਹੀਂ ਕਿਹਾ ਕਿ ਕੱਲ੍ਹ ਦੀ ਤੁਹਾਡੀ ਸਟੋਰੀ ਕਿ 5 ਆਈ ਕੰਟਰੀਜ਼ ਦੇ ਇੰਟੈਲੀਜੈਂਸ ਚੀਫਸ ਦੀ ਇੱਕ ਸਮਿਟ ਜਿਹੜੀ ਪਾਲੋ ਆਲਟੋ ਕੈਲੀਫੋਰਨੀਆ 'ਚ ਹੋਈ, ਉਹਨਾਂ ਨੇ ਕਿਹਾ ਕਿ ਜੀ ਬੇਸ਼ੱਕ ਇਹ ਤਾਂ ਪਬਲਿਸ਼ਡ ਸੀ ਔਨ ਦਾ FBI ਵੈਬਸਾਈਟ, ਪਰ ਤੁਹਾਡੇ ਵੱਲੋਂ ਇਹਨੂੰ ਡਿਸਕਸ ਕਰਨਾ ਇਹ ਕਾਈਂਡ ਆਫ ਸਕੂਪ ਸੀ। ਉਹਨਾਂ ਨੇ ਕਿਹਾ ਜੀ ਇਹਦਾ ਕਿਤੇ ਚਰਚਾ ਨਹੀਂ ਸੀ, ਜ਼ਿਕਰ ਨਹੀਂ ਸੀ, ਪਰ ਇਸ ਗੱਲ ਨੇ ਇਹ ਦੱਸ ਦਿੱਤਾ ਕਿਉਂਕਿ ਉਹਨਾਂ 5 ਦੀਆਂ ਪਿਕਚਰਸ, ਹਾਲਾਂ ਜਿਹੜੇ ਖੁਫੀਆ ਤਾਂ ਆਮ ਜਸੂਸ ਹੁੰਦਾ ਉਹ ਆਪਣੀ ਫੋਟੋ ਨਹੀਂ ਖਿੱਚਣ ਦਿੰਦਾ ਵੀ, ਔਰ ਇਹ 75 ਸਾਲ 'ਚ FBI ਦੀ ਵੈਬਸਾਈਟ ਨੇ ਕਿਹਾ ਕਿ ਦਿਸ ਇਜ਼ ਅਨਪ੍ਰੈਸੀਡੈਂਟਡ ਕਿ ਉਹਨਾਂ 5 ਨੇ। ਔਰ ਇਹ ਵੀ ਅੱਜ ਕੁਛ ਨਾਲ ਵਿਚਾਰ ਹੋ ਰਹੀ ਸੀ ਵੀ ਇਸ ਦਾ ਕੀ ਅਰਥ ਕੱਢਿਆ ਜਾਏ ਵੀ ਉਹ ਕਿਉਂ ਉਹਨਾਂ ਨੇ, ਔਰ ਉਹਦੀ ਟਾਈਮਿੰਗ ਔਰ ਦੂਸਰਾ। ਪਰ ਉਹਦੇ 'ਚ ਇਹ ਗੱਲ ਅਸੀਂ ਉਹਨਾਂ 5 ਦੀਆਂ ਹੀ ਬਰੀਫਿੰਗਸ ਮੁੱਖ ਤੌਰ ਦੇ ਉੱਤੇ ਜਿਹੜੇ ਕੋਰਟ ਉਹਨਾਂ ਨੂੰ ਐਟਰੀਬਿਊਟ ਕੀਤੇ ਸੀ ਉਹਨੂੰ ਡਿਸਕਸ ਕੀਤਾ ਔਰ ਉਹਦੇ 'ਚ ਹਰ ਥਾਂ ਇਹ ਮੈਂਸ਼ਨ ਸੀ ਕਿ ਇੰਟਰਨਲ ਸਿਕਿਉਰਿਟੀ ਐਂਡ ਫੋਰਨ ਇੰਟਰਫੇਰੈਂਸ ਦੇ ਮੁੱਦੇ 'ਤੇ ਗੱਲ ਹੋਈ। ਸੋ ਅਸੀਂ ਇਹ ਹਾਲਾਂ ਉਹਦੇ 'ਚ FBI ਦੇ ਆਪਣੀ ਉਸ ਪਬਲੀਕੇਸ਼ਨ ਦੇ ਵਿੱਚ ਆਪਣੇ ਵੈਬਸਾਈਟ 'ਤੇ ਹਰਦੀਪ ਸਿੰਘ ਨਿੱਜਰ ਦੇ ਹਵਾਲੇ ਨਾਲ ਨਹੀਂ ਸੀ ਕੁਛ ਵੀ ਕਿਹਾ ਗਿਆ, ਪਰ ਮੈਨੂੰ ਇਹ ਅੰਦਾਜ਼ਾ ਸੀ ਮੈਂ ਕਿ ਜੇ ਫੋਰਨ ਇੰਟਰਫੇਰੈਂਸ ਦੀ ਗੱਲ ਹੈ, ਇਹਦੀ ਟਾਈਮਿੰਗ ਦੇਖੋ, ਸਮਿਟ ਵੀ FBI ਦੇ ਚੀਫ ਦੇ ਸੱਦੇ ਦੇ ਉੱਤੇ ਹੋਈ, ਉਸ ਤੋਂ ਪਹਿਲਾਂ ਹਰਦੀਪ ਸਿੰਘ ਨਿੱਜਰ ਦੇ ਮੁੱਦੇ 'ਤੇ ਵੀ ਸੀ ਕਿ ਵੀ ਜਿਹੜੀ ਟਿਪ ਆਫ ਅਮਰੀਕਾ ਨੇ ਕੀਤੀ, ਤਾਂ ਮੈਂ ਦੇਖਿਆ ਕਿ ਇੰਡੀਅਨ ਮੀਡੀਆ ਨੇ ਤਾਂ ਖਬਰ ਗਾਇਬ ਕਰਤੀ। ਸੋ ਮੈਨੂੰ ਇਹ ਨਜ਼ਰ ਆ ਰਿਹਾ ਸੀ ਵੀ ਹੁਣ ਇਹਨੂੰ ਇਹ ਰੋਕ ਨਹੀਂ ਸਕਣਗੇ ਔਰ ਕੁਛ ਨਾ ਕੁਛ ਜਿਹੜਾ ਉਹ ਰਿਐਕਸ਼ਨ ਹੋਏਗਾ ਦੋਨੋਂ ਪਾਸੇ। ਇਹਦਾ ਮਤਲਬ ਹੈ ਵੀ ਕੈਨੇਡਾ ਜਿਹੜਾ ਉਹ ਸਟਿਫ ਸਟੈਂਡ ਦੇ ਨਾਲ ਖੜ੍ਹਾ ਹੈ। ਕੈਨੇਡਾ ਨੇ ਅਮਰੀਕਾ ਨੂੰ ਕਿਹਾ ਹੋਏਗਾ ਕਿ ਭਾਈ ਤੁਸੀਂ ਹੁਣ ਇਸ ਮੁੱਦੇ ਦੇ ਉੱਤੇ ਅਸੀਂ ਬੈਕ ਆਫ ਨਹੀਂ ਕਰਨਾ। ਔਰ ਇਹ ਈਵਨ 8 ਅਕਤੂਬਰ ਨੂੰ ਇਜ਼ਹਾਰ ਹੋ ਗਿਆ ਸੀ ਕਿ 7 ਅਕਤੂਬਰ ਨੂੰ ਮਿਡਲ ਈਸਟ ਗਜ਼ਾ ਕਨਫਲਿਕਟ ਫਲੇਅਰ ਅਪ ਹੁੰਦਾ
ਔਰ 8 ਤਰੀਕ ਨੂੰ ਜਸਟਿਨ ਟਰੂਡੋ ਜਿਹੜੇ ਨੇ ਉਹ ਜਾਰਡਨ ਦੇ ਕਿੰਗ ਔਰ UAE ਦੇ ਪ੍ਰਾਈਮ ਮਿਨਿਸਟਰ ਉਹਨਾਂ ਨੂੰ ਕਾਲ ਕਰਦੇ ਨੇ ਔਰ ਉਹਦਾ ਅਸੀਂ ਦੱਸਿਆ ਸੀ ਵੀ ਉਹਦੀ ਅਹਿਮੀਅਤ ਕੀ ਸੀ। ਹੁਣ ਉਸ ਤੋਂ ਪਹਿਲਾਂ ਇਹ ਆ ਚੁੱਕਾ ਸੀ ਕਿ ਜੀ ਇੰਡੀਆ ਨੇ ਉਹਨਾਂ ਨੂੰ ਇਹ ਕਿਹਾ ਕਿ ਆਪਣੇ 41 ਜਿਹੜੇ ਡਿਪਲੋਮੈਟ ਨੇ ਐਨਵੋਏ ਵੀ ਉਹਨਾਂ ਨੂੰ ਕਹਿੰਦੇ ਨੇ ਉਹਨਾਂ ਨੂੰ ਵਿਦਡਰਾ ਕਰੋ ਔਰ 10 ਅਕਤੂਬਰ ਲੰਘ ਗਿਆ ਸੀ ਤਾਂ ਇਹ ਵੀ ਲੱਗ ਰਿਹਾ ਸੀ ਵੀ ਇਸ ਪੀਰੀਅਡ ਦੇ ਵਿੱਚ ਇਹਨਾਂ ਦੀ ਗੱਲਬਾਤ ਵੀ ਚੱਲ ਰਹੀ ਹੈ ਔਰ ਕੁਛ ਹਲਕਿਆਂ ਵੱਲੋਂ ਸਾਡੇ ਆਪਣਿਆਂ ਵੱਲੋਂ ਕਿਹਾ ਜਾ ਰਿਹਾ ਸੀ ਇਹ ਨਾ ਹੋਏ ਕਿ ਜਿਹੜੀ ਹੁਣ ਮਿਡਲ ਈਸਟ ਦੀ ਸਿਚੁਏਸ਼ਨ ਹੈ ਇਸ ਦੇ ਚੱਲਦਿਆਂ ਜਿਹੜਾ ਅਮਰੀਕਾ ਦੇ ਪ੍ਰੈਸ਼ਰ ਥੱਲੇ ਕੈਨੇਡਾ ਬੈਕ ਆਫ ਕਰ ਜਾਏ ਔਰ ਇਹ ਗੱਲ ਜਿਹੜੀ ਹੈ ਆਏ ਗਈ ਹੋ ਜਾਏ। ਪਰ ਅਸੀਂ ਸਮਝਦੇ ਹਾਂ ਵੀ ਇਹ ਸਾਰਾ ਪਾਰਟ ਜਿਹੜਾ ਹੈ ਇਹ ਬਾਕੀ ਤਾਂ ਅਕਾਲ ਪੁਰਖ ਦੀ ਆਪਣੀ ਖੇਡ ਵੀ ਹੈ ਵੀ ਕਿਸ ਤਰੀਕੇ ਨਾਲ ਉਹ ਸਾਰੀ ਖੇਡ ਚੱਲ ਰਹੀ ਹੁੰਦੀ ਹੈ। ਪਰ ਮੈਨੂੰ ਇਹ ਇਰਕਿੰਗ ਸੀ ਕਿ ਵੀ ਇਹ ਜਿਹੜੀ 5 ਕੰਟਰੀਜ਼ ਦੇ ਹੈੱਡ ਦੀ ਮੀਟਿੰਗ ਹੈ ਅਮਰੀਕਾ ਦੇ ਵਿੱਚ ਇਹਦੀ ਟਾਈਮਿੰਗ ਬੇਸ਼ੱਕ ਏਜੰਡਾ ਉਹਨਾਂ ਦਾ ਮਿਡਲ ਈਸਟ ਵੀ ਹੋਏਗਾ ਹੋਰ ਵੀ ਹੋਏਗਾ ਲੇਕਿਨ ਇਸ ਦਾ ਮਤਲਬ ਇਹ ਹੈ ਕਿ ਦੇ ਆਰ ਗੋਇੰਗ ਅਹੈਡ। ਇੰਡੀਆ ਦੀ ਧੌਣ ਉਹਨਾਂ ਨੇ ਫੜੀ ਹੋਈ ਹੈ ਸ਼ਾਹ ਰਗ ਤੋਂ ਤੇ ਉਹਨੂੰ ਉਹਨਾਂ ਨੇ ਹੋਰ ਦਬਾਉਣਾ ਸ਼ੁਰੂ ਕੀਤਾ। ਹੁਣ ਅੱਜ ਇਹ ਨਤੀਜਾ ਸਾਹਮਣੇ ਹੈ। ਅਸੀਂ ਦੋਨੋਂ ਪਾਸੇ ਦੇਖ ਰਹੇ ਹਾਂ। ਇੱਕ ਪਾਸੇ ਤਾਂ ਇਹ ਖਬਰ ਜਿਹੜੀ ਕੈਨੇਡੀਅਨ ਫੋਰਨ ਮਿਨਿਸਟਰ ਦੇ ਹਵਾਲੇ ਨਾਲ ਵੀ ਆ ਗਈ, ਦੂਸਰੇ ਪਾਸੇ ਨਾਲ ਦੀ ਨਾਲ ਖਬਰ ਗਲੋਬ ਐਂਡ ਮੇਲ ਦੇ ਵਿੱਚ ਇੱਕ ਆਰਟੀਕਲ ਦੇ ਹਾਲਾਂ ਦੋਨੋਂ ਖਬਰਾਂ ਦਾ ਆਪਸ 'ਚ ਕੋਈ ਇੰਡੀਪੈਂਡੈਂਟ ਲੱਗਦੀਆਂ ਨੇ ਪਰ ਇਹ ਇੱਕ ਤਰੀਕਾ ਵੀ ਹੁੰਦਾ ਦੱਸਣ ਦਾ ਕਿ ਭਾਈ ਅਸੀਂ ਕਿੱਥੇ ਖੜ੍ਹੇ। ਪਹਿਲਾਂ ਜੇ ਗਲੋਬ ਐਂਡ ਮੇਲ ਦੀ ਸਟੋਰੀ ਦਾ ਟਾਈਟਲ ਮੈਂ ਹੀ ਪੜ੍ਹਦੇ ਹਾਂ ਅਤੇ ਇਹ ਹੈ ਕੈਨੇਡਾ ਇੰਡੀਆ ਟ੍ਰੇਡ ਇਜ਼ ਏ ਸਮਾਲ ਪ੍ਰਾਈਸ ਟੂ ਪੇ ਫਾਰ ਆਵਰ ਸੋਵਰਨਿਟੀ। ਇਵੇਂ ਹੈ ਜਿਵੇਂ ਕੈਨੇਡਾ ਦੇ ਦੀ ਅਫੀਸ਼ੀਅਲ ਸਟੇਟਮੈਂਟ ਹੈ ਕਿ ਉਹ ਗਲੋਬ ਐਂਡ ਮੇਲ 'ਚ ਵੀ ਔਰ ਜਿਹੜੀ ਇਹ ਸਟੋਰੀ ਕੈਲਵਿਨ ਯਨ ਜਿਹੜਾ ਗਲੋਬ ਐਂਡ ਮੇਲ ਲਈ ਸਪੈਸ਼ਲ ਲਿਖੀ ਹੈ ਉਹਨੇ ਔਰ ਉਹਦੇ 'ਚ ਇਹਦਾ ਹੈਡਲਾਈਨ ਹੀ ਦੱਸਦਾ ਹੈ ਕਿ ਵੀ ਅਸੀਂ ਸਾਡੇ ਲਈ ਆਪਣੀ ਸੋਵਰਨਿਟੀ ਆਪਣੀ ਪ੍ਰਭੂ ਸੱਤਾ ਇਹ ਸਭ ਤੋਂ ਅਹਿਮ ਹੈ। ਵਪਾਰ ਦੇ ਵਿੱਚ ਅਸੀਂ ਕੀ ਲੂਜ਼ ਕਰਦੇ ਹਾਂ ਅਤੇ ਕੀ ਇੰਡੀਆ ਨਾਲ ਵਪਾਰ ਕਰਕੇ ਅਸੀਂ ਖੱਟਣਾ ਸੀ ਮੈਂ ਉਹਦਾ ਵੇਰਵਾ ਵੀ ਦਿਆਂਗੇ ਕਿ ਹਾਲਾਂਕਿ ਬਹੁਤ ਲੋਸ ਵੀ ਨਹੀਂ ਹੈ ਪਰ ਕੈਨੇਡਾ ਨੇ ਮਨ ਬਣਾ ਲਿਆ ਵੀ ਹੈਲ ਵਿਦ ਇੰਡੀਆ ਡੈਮ ਵਿਦ ਟ੍ਰੇਡ ਵਿਦ ਇੰਡੀਆ ਔਰ ਅਸੀਂ ਆਪਣੀ ਸੋਵਰਨਿਟੀ ਕਿਉਂਕਿ ਇੰਡੀਆ ਨੇ ਕੋਆਪਰੇਟ ਨਹੀਂ ਕੀਤਾ ਰਾਦਰ ਡਿਨਾਇਲ 'ਚ ਨਹੀਂ ਹੋ ਗਏ ਉਹਨਾਂ ਨੇ ਜਿਸ ਤਰੀਕੇ ਦਾ ਸਟਾਂਸ ਲਿਆ ਕੈਨੇਡਾ ਨੇ ਮਨ ਬਣਾ ਲਿਆ ਵੀ ਹੁਣ ਇੰਡੀਆ ਨੂੰ ਸਬਕ ਸਿਖਾਉਣਾ ਹੀ ਸਿਖਾਉਣਾ। ਔਰ ਜਦੋਂ ਉਹਨਾਂ ਨੂੰ ਇਸ ਗੱਲ ਦਾ ਇੰਡੀਆ ਨੂੰ ਵੀ ਲੱਗ ਗਿਆ ਕਿ ਵੀ ਹੋ ਗਿਆ ਗੱਲ ਹੁਣ ਮੁੱਕਣ ਵਾਲੀ ਜਾ ਰਹੀ ਹੈ ਤਾਂ ਉਹਨਾਂ ਨੇ ਵੀ ਜਿਹੜੀ ਡੈਡਲਾਈਨ 10 ਤਰੀਕ ਦੀ ਸੀ ਉਹ ਇੰਪਲੀਮੈਂਟ ਕੀਤੀ ਹੁਣ 20 ਤੱਕ ਚਲੇ ਜਿਹੜਾ ਤੋਂ ਪਹਿਲਾਂ ਔਰ ਜਿਹੜੇ ਨੇ 41 ਡਿਪਲੋਮੈਟ ਉਹਨਾਂ ਨੇ ਭਾਰਤ ਛੱਡ ਦਿੱਤਾ। ਇਕੱਲੇ 41 ਡਿਪਲੋਮੈਟ ਹੀ ਨਹੀਂ 42 ਉਹਨਾਂ ਦੇ ਡਿਪੈਂਡੈਂਟ ਦੇ ਵਿੱਚ ਉਹਨਾਂ ਦੀ ਵਾਈਫਸ ਵੀ ਹੋ ਸਕਦੀਆਂ ਨੇ ਕਿਸੇ ਦੇ ਬੱਚੇ ਵੀ ਪੜ੍ਹਦੇ ਹੋ ਸਕਦੇ ਨੇ ਜਾਂ ਕੋਈ ਹੋਰ ਵੀ ਹੋ ਸਕਦਾ। ਸੋ ਪਹਿਲਾਂ ਅਸੀਂ ਇਸ ਖਬਰ ਨੂੰ ਦੇਖਦੇ ਹਾਂ ਔਰ ਇਸ ਨੂੰ ਉਹਨਾਂ ਦੀ ਫੋਰਨ ਮਿਨਿਸਟਰ ਨੇ ਵੀ ਜਿਹੜਾ ਉਹ ਖੁਦ ਪ੍ਰੈਸ ਕਾਨਫਰੰਸ ਕਰਕੇ ਬਰੀਫ ਕੀਤਾ ਪਰ ਅਸੀਂ CBC ਨਿਊਜ਼ ਜਿਹੜੀ ਇੱਕ ਕ੍ਰੈਡੀਬਲ ਉਹਨਾਂ ਦੀ ਕੈਨੇਡੀਅਨ ਬ੍ਰੌਡਕਾਸਟਿੰਗ ਕਾਰਪੋਰੇਸ਼ਨ ਹੈ ਔਰ ਉਹਦੇ 'ਚ ਮਲਟੀਪਲ ਜਿਹੜੇ ਨੇ CBC ਨਿਊਜ਼ ਦੇ ਈਵਨ ਡੈਰਨ ਮੇਜਰ ਉਹਨਾਂ ਦੀ ਇਹ ਸਟੋਰੀ ਹੈ। ਗਵਰਨਮੈਂਟ ਕਨਫਰਮਸ 41 diplomats have left India as diplomatic tensions remain high ਕਿ ਇਹਨਾਂ ਦਾ ਜਿਹੜਾ ਤਕਰਾਰ ਹੈ ਉਹ ਉੱਥੇ ਹੀ ਹੈ ਔਰ 41 ਡਿਪਲੋਮੈਟ ਜਿਹੜੇ ਨੇ ਉਹ ਆਲਰੇਡੀ ਉਹਨਾਂ ਨੇ ਭਾਰਤ ਛੱਡ ਦਿੱਤਾ ਹੈ। ਫੋਰਨ ਅਫੇਅਰ ਮਿਨਿਸਟਰ ਸੇਜ਼ ਕੈਨੇਡਾ won't retaliate by stripping Indian diplomats immunity ਕਿ ਵੀ ਅਸੀਂ ਭਾਰਤੀ ਡਿਪਲੋਮੈਟਾਂ ਦੀ ਇਮਿਊਨਿਟੀ ਨਹੀਂ ਖਤਮ ਕਰਾਂਗੇ ਅਸੀਂ ਜਵਾਬੀ ਕਾਰਵਾਈ ਨਹੀਂ ਕਰਾਂਗੇ। ਸੋ ਕੈਨੇਡਾ ਬੀਇੰਗ ਏ ਮੈਚੁਰ ਡੈਮੋਕ੍ਰੇਸੀ ਸਟਿਲ ਉਹ ਰੂਮ ਰੱਖ ਰਹੇ ਨੇ ਕਿ ਵੀ ਭਾਰਤ ਨੂੰ ਅਕਲ ਆਏ ਲੇਕਿਨ ਉਹਨਾਂ ਨੇ ਵੀ ਇਹ ਆਪਣਾ ਜਿਹੜਾ ਸਟੈਂਡ ਹੈ ਵੀ ਭਾਰਤ ਜਵਾਬਦੇਹ ਹੈ ਇਹਦੇ ਲਈ ਇਸ ਦੇ ਲਈ ਜਿਹੜਾ ਉਹ ਕੋਆਪਰੇਟ ਕਰੋ ਉਹਨੂੰ ਉਹਨਾਂ ਨੇ ਨਹੀਂ ਛੱਡਿਆ। ਔਰ ਇਹ ਖਬਰ ਹੈ ਕਿ ਬਈ ਉਹਨਾਂ ਦੀ ਫੋਰਨ ਅਫੇਅਰਸ ਮਿਨਿਸਟਰ ਮੈਲਨੀ ਜੋਲੀ ਨੇ ਇਹ ਕਨਫਰਮ ਕੀਤਾ ਹੈ ਕਿ 41 ਜਿਹੜੇ ਕੈਨੇਡੀਅਨ ਡਿਪਲੋਮੈਟ ਨੇ ਉਹਨਾਂ ਨੇ ਭਾਰਤ ਆਲਰੇਡੀ ਛੱਡ ਦਿੱਤਾ ਹੈ ਕਿਉਂਕਿ ਇੰਡੀਆ ਨੇ ਉਹਨਾਂ ਦੀ ਡਿਪਲੋਮੈਟਿਕ ਇਮਿਊਨਿਟੀ ਖਤਮ ਕਰਨ ਦੀ ਧਮਕੀ ਦਿੱਤੀ ਸੀ ਔਰ ਆਲਰੇਡੀ ਉਹਨਾਂ ਨੇ ਕਿਹਾ ਕਿ ਬਈ ਇਹ 2 ਹਫ਼ਤੇ ਇਨ ਬਿਟਵੀਨ ਇੰਡੀਆ ਕੈਨੇਡਾ ਦੇ ਗੱਲ ਚੱਲਦੀ ਰਹੀ ਕਿ ਭਾਈ ਇਹ ਜਿਹੜਾ ਕੋਈ ਇਹਦਾ ਹੱਲ ਨਿਕਲੇ ਪਰ ਭਾਰਤ ਨੇ ਇਨਸਿਸਟ ਕੀਤਾ ਕਿ ਵੀ ਨਹੀਂ
ਇਹ ਇੰਪੈਰੇਟਿਵ ਹੋਣੀ ਚਾਹੀਦੀ ਹੈ। ਔਰ ਇਹ ਇੰਡੀਅਨ ਗਵਰਨਮੈਂਟ ਆਪਣਾ ਐਂਗਰੀ ਰਿਐਕਸ਼ਨ ਦੇ ਰਹੀ ਹੈ ਕਿ ਉਹਨਾਂ ਨੂੰ ਕੈਨੇਡਾ ਨੇ ਅਕਿਊਜ਼ ਕੀਤਾ ਹਰਦੀਪ ਸਿੰਘ ਨਿੱਜਰ ਦੇ ਮਰਡਰ ਲਈ। ਔਰ ਇੰਡੀਆ ਨੇ ਕਿਹਾ ਸੀ ਜੀ ਕਿ ਕਿਉਂਕਿ ਸਾਡੇ ਸਿਰਫ 21 ਡਿਪਲੋਮੈਟ ਹੀ ਨੇ ਅਕ੍ਰੈਡਿਟਡ ਕੈਨੇਡਾ 'ਚ, ਸੋ ਕੈਨੇਡਾ ਦੇ 62 ਨੇ, ਇਸ ਲਈ ਜਿਹੜੇ ਬਾਕੀ ਵਾਪਸ ਸੱਦੇ ਜਾਣ। ਹੁਣ ਉਹ ਫੋਰਨ ਮਿਨਿਸਟਰ ਜੋਲੀ ਕਹਿੰਦੀ ਹੈ ਕੈਨੇਡਾ ਵਿਲ ਹੈਵ ਟੂ ਪੌਜ਼ ਇਨ ਪਰਸਨ diplomatic services in all the offices except for the one in New Delhi because of the reduced staff complement। ਜਿਹੜਾ ਅੱਗੋਂ ਆ ਕੇ ਜਿਹੜੇ 1-to-1 ਹੁਣ ਇਹਦਾ ਤੁਸੀਂ ਦੇਖੋ ਕਿੰਨੀ ਇਨਕਨਵੀਨੀਅੰਸ ਲੋਕਾਂ ਨੂੰ ਹੋਏਗੀ, ਸਾਰਿਆਂ ਦੇ ਰਿਸ਼ਤੇਦਾਰ, ਵਿਆਹ, ਸ਼ਾਦੀਆਂ, ਖੁਸ਼ੀ ਗਮੀ। ਉਹਨਾਂ ਨੇ ਕਿਹਾ ਜੀ ਹੁਣ ਕਿਉਂਕਿ ਸਾਡੇ ਕੋਲ ਨਹੀਂ ਹੋਣਗੇ ਤਾਂ ਇਨ ਪਰਸਨ ਆ ਕੇ ਉਹ ਨਹੀਂ ਹੋਏਗਾ। ਦਿੱਲੀ ਵਾਲਾ ਸਾਡਾ ਉਹ ਫੰਕਸ਼ਨਿੰਗ ਹੋਏਗਾ, ਪਰ ਨਾਲ ਦੀ ਨਾਲ ਈਵਨ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਵੀ ਕਿਹਾ ਕਿ ਵੀਜ਼ਾ ਐਪਲੀਕੇਸ਼ਨ ਸੈਂਟਰਸ ਵਿਲ ਆਪਰੇਟ ਨਾਰਮਲੀ ਬਿਕੋਜ਼ ਦੇ ਆਰ ਰਨ ਬਾਈ ਅ ਥਰਡ ਪਾਰਟੀ ਕੰਟਰੈਕਟਰ। ਕਿ ਜਿਹੜੇ ਵੀਜ਼ਿਆਂ ਨੂੰ ਪ੍ਰੋਸੈਸ ਕਰਨਾ ਉਹ ਤਾਂ ਇੱਥੇ ਵੀ ਹੁਣ ਐਮਬੈਸੀਆਂ 'ਚ ਤਾਂ ਨਹੀਂ ਵੀਜ਼ੇ ਹੁੰਦੇ, ਉਹ ਤਾਂ ਉਹਨਾਂ ਨੇ ਥਰਡ ਪਾਰਟੀ ਉਹ ਜਾਰੀ ਰਹਿਣਗੇ। ਹੀ ਐਡਿਡ ਪ੍ਰੋਸੈਸਿੰਗ ਦੋਜ਼ ਐਪਲੀਕੇਸ਼ਨ ਲਾਈਕਲੀ ਵਿਲ ਨਾਓ ਟੇਕ ਮੋਰ ਟਾਈਮ, ਕਿ ਵੀ ਵਕਤ ਲੱਗੇਗਾ ਕਿਉਂਕਿ ਉਹਨਾਂ ਦੇ ਸਟਾਫ ਜਿਹੜਾ ਉਹਨਾਂ ਨੇ ਕਿਹਾ ਕਿ ਕਲਾਇੰਟਸ ਮਾਈਟ see that their applications take longer to process and other questions take longer to answer। ਔਰ ਇਹ ਹੁਣ ਗਵਰਨਮੈਂਟ officials speaking to reporters on background said visa processing will be severely affected। ਭਾਵੇਂ ਉਹਨਾਂ ਨੇ ਤਾਂ ਨਾਰਮਲ ਰੱਖਣ ਦੀ ਕਿਹਾ ਵੀ ਇਹ ਪ੍ਰਭਾਵਿਤ ਹੋਏਗਾ, noting that immigration officials review applications from India, Nepal and Bhutan। They said the number of Canadian immigration officials in India has been pared down from 27 to 5। ਇਮੀਗ੍ਰੇਸ਼ਨ ਦੇ ਵੀ 27 ਸੀ ਔਰ 5 ਰਹਿ ਗਏ, ਔਰ ਇਕੱਲਾ ਉਹ ਇੰਡੀਆ ਦੀਆਂ ਹੀ ਐਪਲੀਕੇਸ਼ਨਸ ਕੈਨੇਡਾ ਦੇ ਆਫਿਸ ਨਹੀਂ ਪ੍ਰੋਸੈਸ ਕਰਦੇ, ਉਹ ਈਵਨ ਨੇਪਾਲ ਔਰ ਭੂਟਾਨ ਵੀ। ਫਿਰ ਉਹਨਾਂ ਨੇ ਕਿਹਾ ਵੀ ਇਹ ਜਿਹੜੀਆਂ ਆਫੀਸ਼ੀਅਲ ਸੈਡ 45% ਆਫ ਕੈਨੇਡਾਜ਼ ਇੰਟਰਨੈਸ਼ਨਲ ਸਟੂਡੈਂਟਸ, 27% ਆਫ ਨਿਊ ਪਰਮਾਨੈਂਟ ਰੈਜ਼ੀਡੈਂਟਸ ਐਂਡ 22% ਆਫ ਟੈਂਪਰੇਰੀ ਫੋਰਨ ਵਰਕਰਸ ਕਮ ਫਰੋਮ ਇੰਡੀਆ। ਕਿ ਭਾਈ ਇਹ ਔਰ ਬਹੁਤ ਵੱਡੀ ਫਿਗਰ ਹੈ ਵੀ ਜੇ ਹਰ ਦੂਸਰਾ ਜਿਹੜਾ ਸਟੂਡੈਂਟ ਹੈ ਇੰਟਰਨੈਸ਼ਨਲ ਉਹ ਇੰਡੀਆ ਤੋਂ ਹੈ ਜਿਹੜਾ ਕੈਨੇਡਾ 'ਚ ਆਉਂਦਾ ਹੈ। 27 ਆਲਮੋਸਟ ਹਰ ਚੌਥਾ ਜਿਹੜਾ ਪਰਮਾਨੈਂਟ ਰੈਜ਼ੀਡੈਂਟ ਹੈ ਉਹ ਇੰਡੀਆ ਓਰੀਜਨ ਦਾ ਹੈ। ਔਰ ਇਸੇ ਤਰ੍ਹਾਂ ਹੀ ਆਲਮੋਸਟ 22% ਜਿਹੜੇ ਨੇ ਟੈਂਪਰੇਰੀ ਫੋਰਨ ਵਰਕਰਸ ਜਿਹੜੇ ਉਹ ਵੀ ਇੰਡੀਆ ਤੋਂ ਆਉਂਦੇ ਨੇ। ਹੁਣ ਉਹਨਾਂ ਨੇ ਅਕਤੂਬਰ 10 ਦਿੱਤਾ ਸੀ 41 ਔਰ ਅੱਗੇ ਉਸੇ ਦੀ ਕਹਾਣੀ ਹੈ। ਔਰ ਇਹਦੇ 'ਤੇ ਉਹਨਾਂ ਨੇ ਉਹਨਾਂ ਦੀ ਫੋਰਨ ਮਿਨਿਸਟਰ ਜੋਲੀ ਦਾ ਕਹਿਣਾ India had said it would remove diplomatic immunity from 41 candidates and their families by Friday, a date she called arbitrary। ਉਹਨਾਂ ਨੇ ਇੰਡੀਆ ਨੇ ਧਮਕੀ ਦੇ ਕੇ ਕੱਢੇ ਹੀ ਨੇ, ਆਲਮੋਸਟ ਦੇ ਹੈਵ ਥਰੋਨ ਦੈਮ ਆਊਟ। ਔਰ ਇਹ ਉਹਨਾਂ ਕਿਹਾ ਕਿ ਵੀ ਇਹ ਯੂਨੀਲੈਟਰਲ ਰੈਵੋਕੇਸ਼ਨ ਆਫ ਡਿਪਲੋਮੈਟਿਕ ਪ੍ਰਿਵਿਲੇਜ ਐਂਡ ਇਮਿਊਨਿਟੀਜ਼ ਇਜ਼ contrary to international law, she said। Threatening to do so is unreasonable and escalatory। ਇਹ ਹੁਣ ਦੂਸਰਾ ਚਾਰਜ ਇੰਡੀਆ ਤੇ ਲੱਗ ਗਿਆ। ਇੱਕ ਤਾਂ ਉਹਨਾਂ ਨੇ ਮਾਰਿਆ ਇੱਕ ਸੋਵਰਨ ਮੁਲਕ ਦੇ ਵਿੱਚ ਰਹਿਣ ਵਾਲਾ ਸਿਟੀਜ਼ਨ, ਦੂਸਰਾ ਜਿਸ ਢੰਗ ਨਾਲ ਉਹਨਾਂ ਨੇ ਉਹਨਾਂ ਦੇ ਡਿਪਲੋਮੈਟਸ ਨੂੰ ਕੱਢਿਆ ਧਮਕੀ ਦੇ ਕੇ ਕਿ ਜੇ ਅਸੀਂ ਤੁਹਾਡੀ ਇਮਿਊਨਿਟੀ ਖਤਮ ਕਰ ਦਿਆਂਗੇ। ਉਹਨਾਂ ਦੀ ਫੋਰਨ ਮਿਨਿਸਟਰ ਜੋਲੀ ਨੇ ਕਿਹਾ ਕਿ ਵੀ ਇਹ ਵਾਇਓਲੇਸ਼ਨ ਹੈ ਇੰਟਰਨੈਸ਼ਨਲ ਲਾਅ ਦੀ, ਪਰ ਅਸੀਂ ਫਿਰ ਵੀ ਜਿਹੜਾ ਰੀਟੈਲੀਏਟ ਨਹੀਂ ਕਰਾਂਗੇ। ਔਰ ਉਹਨਾਂ ਕਿਹਾ ਕਿ ਵੀ ਇਹ ਜਿਹੜਾ ਐਕੂਰੇਟ ਪਿਕਚਰ ਨਹੀਂ ਹੈ ਜੋ ਇੰਡੀਆ ਡਿਪਲੋਮੈਟਸ ਦੀ ਗਿਣਤੀ ਔਰ ਦੂਜੇ ਨਾਲ ਦੇ ਰਹੀ ਹੈ, ਪਰ ਫਿਰ ਵੀ ਬਿਕੋਜ਼ ਦਿਸ ਇਜ਼ ਸੋ ਅਨਪ੍ਰੈਸੀਡੈਂਟਡ ਐਂਡ ਵੁੱਡ ਪੁੱਟ ਸੋ ਮੈਨੀ ਕੰਟਰੀਜ਼ ਡਿਫਰੈਂਟ ਡਿਪਲੋਮੈਟਸ ਅਰਾਊਂਡ ਦਾ ਵਰਲਡ ਇਨ ਡੇਂਜਰ, ਵੀ ਡਿਸਾਈਡਡ ਨਾਟ ਟੂ ਰੈਸੀਪ੍ਰੋਕੇਟ। ਕਿ ਵੀ ਇਹ ਜਿਹੜਾ ਬਹੁਤ ਇਹਨਾਂ ਨੇ ਇੰਟਰਨੈਸ਼ਨਲ ਲਾਅ ਫਲਾਊਟ ਕੀਤਾ, ਇਹਦੇ ਬਾਵਜੂਦ ਅਸੀਂ ਜਵਾਬੀ ਕਾਰਵਾਈ ਨਹੀਂ ਕਰਾਂਗੇ ਕਿਉਂਕਿ ਇਹਦੇ ਨਾਲ ਬਹੁਤ ਸਾਰੇ ਡਿਪਲੋਮੈਟ ਔਰ ਦੂਸਰੇ ਲੋਕ ਵੀ ਪ੍ਰਭਾਵਿਤ ਹੋਣਗੇ। ਦ ਇੰਡੀਅਨ ਡਿਮਾਂਡ ਕੇਮ ਐਜ਼ ਏ ਰੂਡ ਸਰਪ੍ਰਾਈਜ਼ ਫॉर ਕੈਨੇਡਾ ਐਜ਼ ਇਟ ਰਿਪਰੈਜ਼ੈਂਟਡ ਏ ਡਰਾਮੈਟਿਕ ਐਸਕੇਲੇਸ਼ਨ ਫਰੋਮ ਅਰਲੀਅਰ ਟਿਟ ਫॉर ਟੈਟ ਐਕਸਪਲਸ਼ਨਸ। ਕਿ ਵੀ ਇਹ ਉਸ ਤੋਂ ਬਾਅਦ ਪਹਿਲਾਂ ਵੀ ਉਹਨਾਂ ਨੇ ਰਾਜ ਚੀਫ ਨੂੰ ਕੱਢਿਆ, ਉਹਨਾਂ ਨੇ ਸੀਸਸ ਚੀਫ ਕੱਢਿਆ, ਫਿਰ ਇਹ ਜਿਹੜਾ ਇਸ ਦੇ ਉੱਤੇ ਇੱਕ ਫਾਰਮਰ ਕੈਨੇਡੀਅਨ ਡਿਪਲੋਮੈਟ ਗਾਰ ਪੈਡੀ ਪਾਰਟੀ ਨੇ ਕਮੈਂਟ ਕੀਤਾ, ਆਈ ਕਾਂਟ ਥਿੰਕ ਆਫ ਐਨਦਰ ਇੰਸਟੈਂਸ short of breaking diplomatic relations with another country and taking everybody out, said former Canadian diplomat Gar Perry. I can't think of another incident over the last 40 or 50 years where something like this has happened
even in our worst days of our relationship with Soviet Union, usually there were smaller numbers are involved. ਉਹਨੇ ਕਿਹਾ ਜੀ 40-50 ਸਾਲ ਦੀ ਹਿਸਟਰੀ ਜਿਵੇਂ ਕਦੇ ਨਹੀਂ ਹੋਇਆ ਜਿਹੜਾ ਸੋਵੀਅਤ ਯੂਨੀਅਨ ਕਮਿਊਨਿਸਟ ਰਜੀਮ ਈਵਲ ਰਜੀਮ ਸੀ ਉਹਦੇ ਨਾਲ ਵੀ ਜਦੋਂ ਡਿਪਲੋਮੈਟ ਕੱਢਣ ਜਾਂ ਦੂਜਿਆਂ ਦਾ ਹੁੰਦਾ ਸੀ ਤਾਂ 2-4 ਨੰਬਰ ਹੁੰਦਾ ਸੀ। ਇੱਥੇ 41 ਡਿਪਲੋਮੈਟ ਸਿੱਧੇ ਤੇ 42 ਉਹਨਾਂ ਦੇ ਪਰਿਵਾਰਾਂ ਦੇ ਜੀ ਜਿਹੜੇ ਨੇ ਉਹ ਜਿਵੇਂ ਕੱਢੇ ਨੇ। ਇਸ ਤੋਂ ਵੱਡੀ ਕੋਈ ਡਿਪਲੋਮੈਟਿਕ ਜਿਹੜੀ ਹੈ ਉਹ ਬ੍ਰੇਕਡਾਊਨ ਹੁਣ ਤਾਂ ਇਹੀ ਹੈ ਫਾਈਨਲੀ ਕਿ ਵੀ ਕੈਨੇਡਾ 'ਚ ਜੇ ਕੱਲ੍ਹ ਨੂੰ ਉਹ ਕਿਹਾ ਜੀ ਅਸੀਂ ਆਪਣਾ ਐਂਬੈਸਡਰ ਵੀ ਸੱਦਿਆ ਇੰਡੀਆ ਨਾਲ ਟੋਟਲ ਕੱਟ ਆਫ ਲਾਈਨ। ਇਸੇ ਤਰ੍ਹਾਂ ਜਿਹੜਾ ਫਾਰਮਰ ਕੈਨੇਡੀਅਨ ਡਿਪਲੋਮੈਟ ਜੈਫ ਨੱਕੀ ਵੈਲੀ president of Asia Pacific Foundation of Canada agreed that the sanction was extraordinary. I can't think of a lot of precedent, certainly no precedent in Canada-India relationship, and to do it on a scale that is being reported certainly would be a significant drag on Canada's diplomatic operations across India. ਫਿਰ ਬਹੁਤ ਸਾਰਿਆਂ ਦੇ ਕਮੈਂਟ ਨੇ। ਇਸੇ ਤਰ੍ਹਾਂ ਆਸਟ੍ਰੇਲੀਅਨ ਸਿਕਿਉਰਿਟੀ ਇੰਟੈਲੀਜੈਂਸ ਆਰਗੇਨਾਈਜੇਸ਼ਨ ਦੇ ਜਿਹੜੇ ਨੇ ਉਹਨਾਂ ਨੇ ਵੀ ਇਹ ਕਿਹਾ ਕਿ ਵੀ ਇਹ ਅਸੀਂ ਇੱਕ ਅਲੱਗ ਸੈਗਮੈਂਟ ਦੇ ਵਿੱਚ ਜ਼ਿਕਰ ਕਰਾਂਗੇ ਕਿਉਂਕਿ ਆਸਟ੍ਰੇਲੀਆ ਵੀ ਉਹਨੇ ਵੀ ਜਿਹੜਾ ਆਪਣਾ ਫਨ ਚੁੱਕ ਲਿਆ ਇੰਡੀਆ ਦੇ ਖਿਲਾਫ ਕਿਉਂਕਿ ਜਦੋਂ ਅਸੀਂ ਇਹ ਕਿਹਾ ਵੀ 5 ਆਈਜ਼ ਚੀਫਸ ਦੀ ਮੀਟਿੰਗ ਹੋਈ ਔਰ ਇਸ ਸਾਰੇ 'ਚੋਂ ਉਹਨਾਂ ਨੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਭਾਈ ਉਹਨਾਂ ਨੇ ਕੀ ਜਿਹੜਾ ਹੁਣ ਲਾਈਨ ਲੈਣੀ ਹੈ। ਔਰ ਇਸ ਦੇ ਨਾਲ ਹੀ ਕਿਉਂਕਿ ਜਦੋਂ ਮੈਂ ਗਲੋਬ ਐਂਡ ਮੇਲ ਦੇ ਇਸ ਆਰਟੀਕਲ ਦਾ ਜ਼ਿਕਰ ਕੀਤਾ ਕਿ ਵੀ ਇਹ ਉਹਨਾਂ ਦਾ ਇਹ ਕਹਿਣਾ ਹੈ ਕੈਲਵਿਨ ਯਨ ਦਾ ਆਰਟੀਕਲ ਹੈ ਕਿ ਕੈਲਵਿਨ ਯਨ ਜਿਹੜਾ ਹੈ ਉਹ ਮਾੜਾ ਮੋਟਾ ਨਹੀਂ ਹੈ, ਡਾਕਟਰਲ ਸਟੂਡੈਂਟ ਹੈ ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੇ 'ਚ ਔਰ ਯੇਲ ਯੂਨੀਵਰਸਿਟੀ 'ਚੋਂ ਉਹਦੀ ਮਾਸਟਰਸ ਡਿਗਰੀ ਹੈ। ਔਰ ਉਹ ਇਹਨੇ ਇਸ ਆਰਟੀਕਲ ਦੇ ਵਿੱਚ ਐਨਾਲਿਸਿਸ ਕੀਤਾ ਕਿਉਂਕਿ ਉਹਨਾਂ ਨੂੰ ਨਜ਼ਰ ਆਇਆ ਵੀ ਜੇ ਹੁਣ ਇਸ ਲੈਵਲ ਤੱਕ ਇੰਡੀਆ ਕੈਨੇਡਾ ਰਿਲੇਸ਼ਨਸ਼ਿਪ ਚਲੀ ਗਈ ਹੈ ਅਤੇ ਜਿਹੜੇ ਲੋਕ ਕੈਨੇਡਾ 'ਚ ਵੀ ਕਿਉਂਕਿ ਵਿਦਨ ਵੀ ਇਹ ਹੋਣਗੇ ਕਹਿਣ ਵਾਲੇ ਜੀ ਦੇਖੋ ਤੁਸੀਂ ਇੰਡੀਆ ਇੰਨੀ ਵੱਡੀ ਮਾਰਕੀਟ ਤੁਸੀਂ ਜਿਹੜਾ ਇੰਨਾ ਲੋਸ ਕਰ ਲਿਆ ਜਾਂ ਦੂਜਾ ਉਹਨੇ ਐਨਾਲਾਈਜ਼ ਕੀਤਾ ਵੀ ਕੈਨੇਡਾ ਕੋਈ ਲੂਜ਼ਰ ਨਹੀਂ ਹੁੰਦਾ ਲੇਕਿਨ ਉਹਨਾਂ ਨੇ ਕਿਹਾ ਜੇ ਹੁੰਦਾ ਵੀ ਹੋਏ ਤਾਂ ਸਾਡੇ ਲਈ ਸਾਵਰਨਿਟੀ ਮੋਰ ਡੀਅਰ ਹੈ ਆਪਣੀ ਪ੍ਰਭੂ ਸੱਤਾ ਦੇ ਲਈ ਅਸੀਂ ਇਸ ਕਿਸਮ ਦੇ ਵਪਾਰ ਨੂੰ ਲਾਹਨਤ ਭੇਜਦੇ ਹਾਂ। The paltry sums Canadians would have earned from increased trade with India are not a fair exchange for tolerating the alleged foreign-sponsored assassination of Hardeep Singh Nijjar, a Canadian on domestic soil. Moreover, doing so carries its own economic price. ਉਹਨਾਂ ਨੇ ਕਿਹਾ ਜੀ ਇਹ ਜੋ ਕੁਛ ਇਹਨਾਂ ਨੇ ਹਰਦੀਪ ਸਿੰਘ ਨਿੱਜਰ ਦਾ ਮਰਡਰ ਕਰਕੇ ਕੀਤਾ ਹੈ ਇਸ ਦੀ ਕੀਮਤ ਅਸੀਂ ਇਹ ਨਹੀਂ ਹੈ ਵੀ ਅਸੀਂ ਵਪਾਰ ਨੂੰ ਹਿੱਤ ਰੱਖ ਕੇ ਕਿ ਜੀ ਇੰਡੀਆ ਨਾਲ ਸਾਡਾ ਵਪਾਰ ਹੈ ਯੈਟ ਦਿਸ ਇਜ਼ ਐਸੈਂਸ਼ੀਅਲ ਦਾ ਬਾਰਗੇਨ ਸਮ ਆਰ ਆਸਕਿੰਗ ਦਿਸ ਕੰਟਰੀ ਟੂ ਮੇਕ ਵੈਨ ਦੇ ਆਰਗਿਊ that Ottawa should avoid escalating the matter because we cannot afford to lose on trade with India. ਉਹਨੇ ਕਿਹਾ ਪਰ ਕੁਛ ਲੋਕ ਐਸੇ ਨੇ ਜਿਹੜੇ ਕਹਿੰਦੇ ਨੇ ਜੀ ਛੱਡੋ ਪਰਾਂ ਹੁਣ ਤੁਸੀਂ ਇੰਨਾ ਵਪਾਰ ਔਰ ਦੂਜਾ ਇੰਡੀਆ ਦੀ ਮਾਰਕੀਟ ਜਾਂ ਇੰਡੀਆ ਨੂੰ ਅਸੀਂ ਲੂਜ਼ ਨਹੀਂ ਕਰ ਸਕਦੇ। ਫਿਰ ਉਹਨੇ ਕਿਹਾ ਵੀ ਇਟ ਇਜ਼ ਇੰਪੋਰਟੈਂਟ ਟੂ ਕੀਪ ਇਨ ਮਾਈਂਡ ਹਾਊ ਮਾਰਜਨਲ ਦਾ ਗੇਨਸ ਔਨ ਦਾ ਟੇਬਲ ਆਰ ਕਿ ਵੀ ਚਲੋ ਇਹਦਾ ਤੇ ਵੀ ਇੱਕ ਪੰਛੀ ਝਾਤ ਮਾਰ ਲੈਂਦੇ ਹਾਂ ਕਿ ਕੈਨੇਡਾ ਕੀ ਲੂਜ਼ ਕਰੇਗਾ ਟ੍ਰੇਡ ਦੇ ਮਾਮਲੇ 'ਚ। ਇੰਡਸਟਰੀ ਐਕਸਪਰਟ estimated that comprehensive economic partnership agreement with India would have increased Canadian GDP by about 5.1 billion by 2035 ਕਿ 2035 ਤੱਕ ਪਹੁੰਚਦੇ ਆ ਹੁਣ ਤੋਂ 12 ਸਾਲ ਬਾਅਦ 5.1 ਬਿਲੀਅਨ GDP ਕੈਨੇਡਾ ਦੀ ਵੱਧਦੀ ਸੀ। To put this number in perspective, this means that the deal would have increased Canadian output by less than 1/5% over a decade. 1% ਦਾ ਵੀ 5ਵਾਂ ਹਿੱਸਾ ਇੱਕ ਦਹਾਕੇ 'ਚ ਇਹ ਵੱਡੀ ਟ੍ਰੇਡ ਇਹਨਾਂ ਦੀ। In annual terms, that is more zeros after the decimal than are appropriate to put in writing. ਉਹਨਾਂ ਕਿਹਾ 0.000000001 ਉਹਨਾਂ ਕਿਹਾ ਇਹ ਕਿਹੜਾ ਟ੍ਰੇਡ ਦਾ ਨੁਕਸਾਨ ਕੈਨੇਡਾ ਦਾ ਹੋ ਚੱਲਿਆ। Furthermore, Canadian industries that would export to India under the deal are largely selling goods that will be increasingly sought after in global markets with or without a deal. ਕਿ ਜਿਹੜੀਆਂ ਚੀਜ਼ਾਂ ਉਹਨਾਂ ਨੇ ਇੰਡੀਆ ਨੂੰ ਦੇਣੀਆਂ ਨੇ ਆਲਰੇਡੀ ਗਲੋਬਲ ਮਾਰਕੀਟ ਦੇ ਵਿੱਚ ਉਹਨਾਂ ਦੀ ਬੜੀ ਡਿਮਾਂਡ ਹੈ ਔਰ ਇਹਨਾਂ 2-3 ਸਾਲਾਂ 'ਚ ਉਹਨਾਂ ਨੇ ਫਿਰ ਇਹ ਕੀਤਾ ਕਿ ਵੀ ਕੈਨੇਡਾ ਦੀ ਕਿੰਨੀ ਜ਼ਬਰਦਸਤ ਮਾਰਕੀਟ ਹੈ ਔਰ ਕਿਵੇਂ ਉਹਨਾਂ ਦੇ ਪ੍ਰਾਈਸ ਵਧੇ ਨੇ। ਔਰ ਉਹਨਾਂ ਨੇ ਕਿਹਾ ਦਾ ਲਾਰਜੈਸਟ ਐਕਸਪੋਰਟ ਗੇਨਸ ਫਰੋਮ CEPA would have gone to Canadian agriculture of fruits and vegetables
ਐਂਡ ਮੈਨੂਫੈਕਚਰਿੰਗ ਆਫ ਕੈਮੀਕਲਸ, ਪਲਾਸਟਿਕਸ ਐਂਡ ਰਬਰਸ। ਇਹ 2-3-4 ਚੀਜ਼ਾਂ ਨੇ ਜਿਹੜੀਆਂ ਇੰਡੀਆ ਨੂੰ ਕੈਨੇਡਾ ਐਕਸਪੋਰਟ ਕਰ। ਈਵਨ ਇਨ ਦ ਐਬਸੈਂਸ ਆਫ ਐਨ ਇੰਡੀਆ ਡੀਲ, Canada's overall fruit exports grew by over a third in the past 5 years। ਕਿ ਤੀਜਾ ਹਿੱਸਾ ਜ਼ਿਆਦਾ ਕੈਨੇਡਾ ਨੇ ਫਰੂਟ ਗਰੋ ਕੀਤੇ ਨੇ ਕਿਉਂਕਿ ਡਿਮਾਂਡ ਹੈ। The international market for plastics and rubbers is projected to expand by almost the same amount in the next 5 years। ਅਗਲੇ 5 ਸਾਲਾਂ 'ਚ ਪਲਾਸਟਿਕ ਔਰ ਰਬੜ ਦਾ these are already rapidly growing industries with strong prospects and they do not need India। ਸੋ ਇਸੇ ਲਾਈਨ ਦੇ ਉੱਤੇ ਹੀ ਇਹ ਸਾਰਾ ਆਰਟੀਕਲ ਇਹ ਐਨਾਲਿਸਿਸ ਕਰਦਾ ਹੈ ਕਿ ਭਾਈ ਈਵਨ ਟ੍ਰੇਡ ਵਾਈਜ਼ ਵੀ ਐਵੇਂ ਜਿਵੇਂ ਅਸੀਂ ਕਹਿੰਦੇ ਹਾਂ ਜੀ ਇੰਡੀਆ ਵੱਡੀ ਮਾਰਕੀਟ ਤੇ ਦੂਜਾ ਤੀਜਾ, ਇਹ ਜਿਹੜਾ ਹੈ ਉਹ ਐਵੇਂ ਇਹਨਾਂ ਨੇ ਗੁੱਡਾ ਬੰਨਿਆ ਹੋਇਆ। ਪਰ ਜਿਹੜਾ ਇਸ ਸਾਰੇ ਦਾ ਅਖੀਰਲਾ ਪੈਰਾਗ੍ਰਾਫ ਹੈ ਉਹਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਇਹ ਹੁੰਦਾ ਹੈ ਜਿਹੜੇ ਆਜ਼ਾਦ ਮੁਲਕ, ਸੋਵਰਨ ਮੁਲਕ ਹੁੰਦੇ ਨੇ, ਬਿਲਕੁਲ ਉਹਨਾਂ ਨੇ ਕਿਹਾ ਵੀ 2000 years ago, 2000 ਸਾਲ ਪਹਿਲਾਂ, safety was said to be guaranteed to anyone who could utter the phrase civis romanus sum, I am a Roman citizen। ਉਹਨੇ ਕਿਹਾ 2000 ਸਾਲ ਪਹਿਲਾਂ ਜਦੋਂ ਰੋਮਨ ਐਮਪਾਇਰ ਸੀ ਉਦੋਂ ਜਿਹੜਾ ਇਹ ਲਫ਼ਜ਼ ਕਹਿਣ ਦੀ ਕਹਿੰਦਾ ਸੀ ਕਿ ਜੀ ਮੈਂ ਇੱਕ ਰੋਮਨ ਸਿਟੀਜ਼ਨ ਹੈ, ਸਟੇਟ ਜਿਹੜੀ ਹੈ ਉਸ ਦੀ ਸੇਫਟੀ ਨੂੰ ਗਰੰਟੀ ਕਰਦੀ ਸੀ। 2000 years ago, safety was said to be guaranteed to anyone who could utter the phrase civis romanus sum, I am Romanian, I am Roman citizen। The anecdote exists because the Romans understood that protecting citizens was a fundamental pillar of a statehood। ਕਿ 2000 ਸਾਲ ਪਹਿਲਾਂ ਜੇ ਰੋਮਨਸ ਨੇ ਇਹ ਫਰੇਜ਼ ਦੇ ਨਾਲ ਆਪਣੇ ਹਰ ਸ਼ਹਿਰੀ ਨੂੰ ਤਹਫੁਜ਼ ਦਿੱਤਾ, ਸਿਕਿਉਰਿਟੀ ਦਿੱਤੀ, ਉਹ ਸਮਝਦੇ ਸੀ ਕਿ ਵੀ ਇਹ ਹੀ ਐਮਪਾਇਰ ਦੀਆਂ ਫਾਊਂਡੇਸ਼ਨਸ ਨੇ ਕਿ ਵੀ ਤੁਸੀਂ ਆਪਣੇ ਸਿਟੀਜ਼ਨ ਨੂੰ ਪ੍ਰੋਟੈਕਟ ਕਰਨਾ ਹੈ। ਫॉर a 21st century democracy to compromise it for minor trade interest would be a grave miscalculation। ਕਿ ਇਹ 2000 ਸਾਲ ਪਹਿਲਾਂ ਰੋਮਨਸ ਦਾ ਫਰਮਾਨ ਸੀ ਜਾਂ ਉਹਨਾਂ ਦੀ ਵਾਓ ਸੀ। ਉਹਨੇ ਕਿਹਾ 21ਵੀਂ ਸਦੀ 'ਚ ਆ ਕੇ ਡੈਮੋਕ੍ਰੇਸੀ ਦੇ ਨਾਂ ਥੱਲੇ ਜੇ ਅਸੀਂ ਇਸ ਸਿਧਾਂਤ ਨੂੰ ਕਿ ਅਸੀਂ ਸਿਕਿਉਰਿਟੀ ਨਹੀਂ ਦੇ ਸਕਦੇ ਆਪਣੇ ਸ਼ਹਿਰੀ ਨੂੰ ਕਿਉਂਕਿ ਫੋਰਨ ਇੰਟਰਫੇਰੈਂਸ ਵਾਲਾ ਕੋ ਆ ਕੇ ਕਿਲ ਕਰ ਜਾਂਦਾ ਹੈ ਅਤੇ ਅਸੀਂ ਉਹਨੂੰ ਇਗਨੋਰ ਕਰਕੇ ਉਹਨਾਂ ਨਾਲ ਵਪਾਰ ਕਰਦੇ ਹਾਂ, ਇਹ ਵਰਥ ਨਹੀਂ ਹੈ। ਫॉर a 21st century democracy to compromise it for minor trade interest would be a grave miscalculation। So salute Canada, salute Trudeau। ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ ਤੋਂ ਸਾਨੂੰ ਇਸੇ ਤਰ੍ਹਾਂ ਬੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।